ਸਵਾਦ ਬਣਿਆ ਪਹਿਲੇ ਨਾਲੋਂ ਜ਼ਿਆਦਾ ਸਵਾਦ ਬਣਿਆ ਆਪਣੀਆਂ ਪਹਿਲੇ ਦੇ ਵਿੱਚ ਕਿਤੇ ਨਮਕ ਨਹੀਂ ਘੱਟ ਪਏ ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਹੋਰ ਕਿਵੇਂ ਹੋ ਸਾਰੇ ਜਣੇ ਠੀਕ ਠਾਕ ਹੋ ਮੈਂ ਤਾਂ ਠੀਕ ਨਹੀਂ ਆਪਣਾ ਮੈਂ ਤੇ ਉਹਨੇ ਪਿਆਰ ਕੱਟ ਕੇ ਰਿਆ ਅੱਖਾਂ ਪੀੜ ਕੰਡੀਆਂ ਮੇਰੀਆਂ ਰੋਣ ਬੜੇ ਦੇ ਹੀ ਬੱਚੇ ਹਾਂ ਹੁਣ ਤੁਹਾਨੂੰ ਪਤਾ ਵਾ ਕਿਹੜਾ ਹਫਤਾ ਚੱਲਿਆ ਰੋਣਾ ਤੇ ਆਈ ਜਾਂਦਾ ਸਾਡੇ ਦੇ ਰੋਣਾ ਆ ਜਾਂਦਾ ਸਹੀ ਗੱਲ ਆ ਚਲੋ ਜੀ ਅਸੀਂ ਭਟਕੀਏ ਨਾ ਤੇ ਅਸੀਂ ਆਪਣੇ ਮੇਨ ਮੁੱਦੇ ਤੇ ਆਈਏ ਤੇ ਅੱਜ ਅਸੀਂ ਬਣਾਵਾਂਗੇ ਜੀ ਐਗ ਰੋਲ ਫਸਟ ਟਾਈਮ ਆਪਾਂ ਕੁਛ ਨੌਨ ਵੈਜ ਟਰਾਈ ਕਰਨ ਲੱਗੇ ਆ ਤੇ ਸਿੰਮੂ ਦੀ ਰੈਸਿਪੀ ਆ ਕਿਉਂਕਿ ਸਿੰਮੂ ਖਾਂਦਾ ਰਹਿੰਦਾ ਯੂ نو ਡੋਲੀਆਂ ਛਾਲੀਆਂ ਯੂ نو ਠੀਕ ਆ ਤੇ ਆਪਾਂ ਲੱਗੇ ਜੀ ਬਣਾਉਣ ਐਗ ਰੋਲ ਤੇ ਇੱਕ ਵਾਰੀ ਅਸੀਂ ਬਣਾ ਕੇ ਖਾ ਲਿਆ ਵਾ ਸਹੀ ਬਣਿਆ ਵਾ ਹੁਣ ਅਸੀਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਸਹੀ ਆ ਤੇ ਚਲੋ ਕਰਦੇ ਆ ਵੀਡੀਓ ਸ਼ੁਰੂ ਆਪਾਂ ਕਰੀਏ ਪਿਆਜ਼ ਕੱਟ ਲਏ ਆਪਾਂ ਠੀਕ ਆ ਤੇ ਇਹ ਲੰਮੇ ਲੰਮੇ ਕੱਟੇ ਆ ਪਿਆਜ਼ ਠੀਕ ਆ ਹੁਣ ਮੈਂ ਖੋਲਣ ਡਿਆ ਸੀ ਇਹਨਾਂ ਨੂੰ ਬਸ ਠੀਕ ਆ ਸ਼ਾਬਾਸ਼ ਤੇ ਉਸ ਤੋਂ ਬਾਅਦ ਆਪਾਂ ਬੋਲ ਲਵਾਂਗੇ ਠੀਕ ਹੈ ਇਹਦੇ ਵਿੱਚ ਅਸੀਂ ਆਪਣਾ ਪਿਆਜ਼ ਜਿਹੜੇ ਆ ਕਹਾਣੀ ਆ ਲੈਣਾ ਹੋ ਜਾਂਦਾ ਗਲਤੀ ਚ ਭੁਲੇਖਾ ਵੱਜ ਜਾਂਦਾ ਠੀਕ ਹੈ ਜੀ ਗਲਤੀ 'ਚ ਭੁਲੇਖਾ ਵੱਜ ਜਾਂਦਾ ਸਾਰੇ ਜਾਣੇ ਧਿਆਨ ਨਾਲ ਸੁਣੋ ਗਲਤੀ 'ਚ ਭੁਲੇਖਾ ਵੱਜ ਜਾਂਦਾ ਆ ਇਹਨੇ ਕੀਤਾ ਤੇਰੇ ਕੰਮ ਆਵੇ ਨਾ ਮੇਰੇ ਥੋੜੀ ਆ ਤੇਰੇ ਕੰਮ ਆ ਉਹਨਾਂ ਨੇ ਸੀਲ ਤੋੜੀ ਹੈ ਓਏ ਨਾ ਯਾਲਵਾ ਓਏ ਕਰਤਾ ਕੰਮ ਉਹੀ ਆ ਸਾਡੀ ਨਿਜ਼ਾਮੀ ਹੈ ਹਾਂਜੀ ਠੀਕ ਹੈ ਜੀ ਡੋਂਟ ਵੇਸਟ ਨਾ ਫੂਡ ਹੋ ਗਈ ਆ ਬੰਦੇ ਦਾ ਹਾਲ ਦੇਖੋ ਡਸਟਬਿਨ ਦੇ ਉੱਤੇ ਰੱਖਦਾ ਕਿ ਡਸਟਬਿਨ ਖੋਲਣਾ ਨਾ ਪਵੇ ਹੈਗੇ ਗੱਲ ਕਰਨਾ ਹੋ ਜਾਂਦਾ ਬਾਹਰ ਘਾਟ ਹੋ ਜਾਂਦੀ ਉਹ ਕੀ ਗੱਲ ਕਰਦਾ ਯਾਰ ਠੀਕ ਹੈ ਜੀ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪੀਜ਼ਾ ਪਾਸਤਾ ਸੌਸ ਐਡ ਕਰਨੀ ਪਾਸਤਾ ਪਹਿਲਾਂ ਬੜਾ ਲੱਗਾ ਜੀ ਕੋਈ ਨਹੀਂ ਪਾਸਤਾ ਬਣ ਦੋ ਗੱਲ ਇੱਕੋ ਹੀ ਆ ਠੀਕ ਹੈ ਜੀ ਉਹ ਪਾ ਲਓ 1 ਚਮਚ ਹਾਂਜੀ ਥੋੜਾ ਜਿਹਾ ਉੱਤੇ ਹੋਰ ਥੋੜਾ ਠੀਕ ਆ ਆਦਤ ਹੁੰਦੀ ਸਾਨੂੰ ਉਸ ਤੋਂ ਬਾਅਦ ਬੰਦ ਫਿਰ ਇਹਦੇ ਵਿੱਚ ਐਡ ਆਨ ਕਰਾਂਗੇ ਆਪਾਂ ਮਿਓਨੀਜ਼ ਹਾਂਜੀ ਇਹ ਹੈਗੀ ਕਾਪੀ ਭਾਈ ਦੇ ਕੰਮ ਆ ਨਾ ਸਾਰੇ ਮਿਓਨੀਜ਼ ਲਪੇੜੀ ਮੈਨੂੰ ਇਹਨੇ ਖਵਾਈ ਆ ਪਹਿਲਾਂ ਤੇ ਮੈਂ ਨਹੀਂ ਕੁਝ ਵੀ ਕੀਤਾ ਇੰਨੀ ਕੀਤਾ ਇਹਨਾਂ ਨੇ ਆਵੇ ਹੁਣ ਆਪ ਮਾਰਨ ਦੇ ਕਿ ਨਹੀਂ ਸਾਰੇ ਜਣੇ ਵੇਖੋ ਆਵੇ ਕਰਦਾ ਕੰਮ ਹੋਈ 1 ਚਮਚ ਤੁਸੀਂ ਥੋੜਾ ਕੁ ਵੱਧ ਪਾ ਲਓ ਥੋੜਾ ਕੁ ਵੱਧ ਹੀ ਪਾਉਣਾ ਵਾ ਠੀਕ ਆ ਇਹ ਪਾ ਲਓ ਜੀ ਮਿਓਨੀਜ਼ ਤੇ ਉਸ ਤੋਂ ਬਾਅਦ ਅਸੀਂ ਇਸ ਵਿੱਚ ਐਡ ਕਰਾਂਗੇ ਕੈਚਅਪ ਜੀ ਠੀਕ ਆ ਜੀ ਹਾਂਜੀ ਹੋ ਪਿੱਛੋਂ ਮਾਰੋ ਥੋੜੀ ਕਿਦਾਂ ਇੱਥੇ ਕਰੀ ਹਾਂ ਤੋੜਨਾ ਦਿਓ ਬੋਤਲ ਚਲੋ ਜੀ ਮੈਸੇਜ ਆਇਆ ਸੀ ਨਾ ਪਿਆਰ ਦੇ ਗਿਆ ਹਾਏ ਨਿਸ਼ਾ ਕਰਕੇ ਆ ਹਾਏ ਦਾਦਾ ਨਿਸ਼ਾ ਉਹ ਜਿਹੜੀ ਤੁਹਾਡੇ ਨਾਲ ਪੜੀ ਅੱਛਾ ਤੁਹਾਡੇ ਬਾਰੇ ਪੁੱਛਣ ਦੀ ਠੀਕ ਆ ਉਮਰ ਪੁੱਛਣ ਦੀ ਵਿਆਹ ਕਰਾਉਣ ਵਾਲੀ ਹੋ ਗਈ ਆ ਓਕੇ ਬੀ ਤਾਂ ਕਰਕੇ ਗੱਲ ਹੋਰ ਕੋਈ ਨਹੀਂ ਸ਼ਰਮਾ ਰਿਹਾ ਇੱਕ ਵਾਰੀ ਤੇ ਕਹੇ ਅੱਛਾ ਠੀਕ ਹੈ ਜੀ ਹੁਣ ਇਹ ਹੋ ਗਿਆ ਜੋ ਵੀ ਗੱਲਾਂ ਵੀ ਅਸੀਂ ਬਣਾ ਲੀਆਂ ਤੇ ਅਸੀਂ ਮਿਕਸਚਰ ਵੀ ਬਣਾ ਲਿਆ ਮਾੜਾ ਜਿਹਾ ਹਾਂ ਮਿਕਸਚਰ ਵੀ ਹੋ ਗਿਆ ਸਹੀ ਹੈ ਉਸ ਤੋਂ ਬਾਅਦ ਇਹਨੂੰ ਰੱਖ ਦਿਓ ਸਾਈਡ ਤੇ ਇਹਨੂੰ ਚੁੱਕ ਕੇ ਕਰ ਦਿਓ ਸਾਈਡ ਤੇ ਹਾਂਜੀ ਫਿਰ ਇੱਕ ਆਪਾਂ ਨੌਣ ਵਾਲਾ ਮੱਗ ਹਾਂ ਯਾਰ ਮੇਰੇ ਹੱਥ ਨਹੀਂ ਨੇ ਐਗ ਕਿੱਥੇ ਐਗ ਕਿਉਂ ਦੱਸਾਂ ਰਹਿਣ ਦੋ ਜਾਓ ਆਪੇ ਬਾਹਰ ਮੈਨੂੰ ਪਤਾ ਇੱਥੇ ਰੱਖੇ ਓ ਸ਼ਿਟ ਇਹਨਾਂ ਨੂੰ ਸਭ ਪਤਾ ਹੈ ਛੋਟੇ ਨਹੀਂ ਹੋਣ ਲੱਗ ਪਏ ਇਹ ਤਾਂ ਮੁਰਗੀ ਨੂੰ ਪੁੱਛਣਾ ਪੈਣਾ ਛੋਟੇ ਖਾਤੋਂ ਦਿੰਦੀ ਆ
ਸਪੀਡ ਪ੍ਰੋਪਰ ਨਹੀਂ ਮਿਲਦੀ ਉਹਦੀ। ਠੀਕ ਹੈ ਜੀ। ਉਹ ਜਲਦੀ ਜਲਦੀ ਓਹ ਨਹੀਂ ਠੀਕ ਗੋਪੇ ਤੈਨੂੰ ਤੋੜਨਾ ਨਹੀਂ ਆਉਣ ਡਿਆ। ਨਾ ਮੈਨੂੰ ਕੋਲ ਝੂਠ। ਠੀਕ ਆ। ਛੱਡ ਦੇ ਰਾ ਤੂੰ। ਆਏ ਓਏ ਹੋਏ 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 ਹੋਏ। ਸਹੀ ਆ। ਤੇ ਉਸ ਤੋਂ ਬਾਅਦ ਇਹਨਾਂ ਦੋਨਾਂ ਨੂੰ ਇਹਨਾਂ ਦੀ ਮੇਨ ਜਗ੍ਹਾ ਪੁੱਜੀ। ਪਾਣੀ ਚੱਲਦਾ ਤੁਹਾਡਾ ਤੋੜਤਾ ਨਹੀਂ ਇਹ ਵੀ ਤੇ ਦੱਸੋ। ਮੈਂ ਕੁਛ ਨਹੀਂ ਕੀਤਾ। ਹਾਂਜੀ ਫਿਰ ਚੰਪੀ ਉਹਦੀ ਚਮਚ ਕੀ ਆ ਰਹੇ ਜਾਲੇ ਇਨਸਾਨ। ਹਾਂ ਠੀਕ ਹੈ। ਫਿਰ ਇਹਨੂੰ ਫੈਂਟੀ ਕਰ ਲਓ ਇਹਦੀ। ਹਾਂ ਸਿਮੂ ਇੱਕ ਚੀਜ਼ ਹੋਰ ਤੂੰ ਦੱਸਦਾ ਪਿਆ ਸੀ ਵੀ ਦੁੱਧ ਵੱਲੋਂ ਕੋਈ ਮਾੜਾ ਜਿਹਾ ਦੱਸ ਦੇ। ਮਾੜਾ ਜਿਹਾ ਦੁੱਧ ਪਾਓਗੇ ਨਾ ਆਂਡੇ 'ਚ ਤੇ ਮਤਲਬ ਫੁੱਲ ਜਾਂਦਾ ਵਾ ਆਂਡਾ। ਫਲਫੀ ਜਿਹਾ ਬਣ ਜਾਂਦਾ। ਵੈਸੇ ਉਹ ਵੀ ਦੁੱਧ ਨਾਲ ਵੀ ਬਣ ਜਾਂਦਾ। ਜੇ ਵੈਸੇ ਇਹਨੂੰ ਜ਼ਿਆਦਾ ਆਪਾਂ ਫੈਂਟਦੇ ਆ ਤੇ ਉਹਦੇ ਨਾਲ ਵੀ ਫਲਫੀ ਬਣ ਜਾਂਦਾ। ਹਾਂ ਸਹੀ ਆ। ਤੇ ਹੁਣ ਇਹਦੀ ਜੇ ਨਹੀਂ ਜ਼ਿਆਦਾ ਕਿਸੇ ਨੇ ਫੈਂਟਣਾ ਤੇ ਮਾੜਾ ਜਿਹਾ ਦੁੱਧ ਪਾ ਲਓ। ਤੇ ਹੁਣ ਇਹਦੀ ਆਵਾਜ਼ ਆਉਣੀ ਆ ਤੇ ਤੁਸੀਂ 뮤직 ਇੰਜੋਏ ਕਰੋ। ਠੀਕ ਹੈ ਜੀ। ਆ ਹੋ ਗਿਆ। ਤੇ ਹੁਣ ਇਸ ਵਿੱਚ ਅਸੀਂ ਪਾਵਾਂਗੇ ਨਮਕ। ਚਮਚ ਏਦਾਂ ਕੌਣ ਰੱਖਦਾ? ਅਸੀਂ ਤੁਹਾਨੂੰ ਪਤਾ ਨਹੀਂ ਆ ਨਾ ਉਦੋਂ ਜਦੋਂ ਮੈਂ ਲਾਸਟ ਟਾਈਮ ਆਇਆ ਸੀ ਉਦੋਂ ਛੋਟਾ ਸੀ ਨਾ। ਤੇ ਇੰਨਾ ਕੁ ਨਮਕ ਇਹਦੇ ਵਿੱਚ। ਨਮਕ ਐਡ ਕਰਤਾ। ਨਮਕ ਤੇ ਆਪਾਂ ਹੋਰ ਮਸਾਲੇ ਨਹੀਂ ਪਾਵਾਂਗੇ। ਆਪਾਂ ਇਸ ਵਿੱਚ ਔਰਗੈਨੋ ਦੇ ਨਾਲ ਯੂ ਨੋ ਰਿਚਨੈਸ। ਜਾਂ ਤੇ ਉਹਦੇ ਅਸੀਂ ਪੀਜ਼ਾ ਮੰਗਾਇਆ ਸੀ ਉਹਦੇ ਨਾਲ। ਓਹੋ ਗੋਪਾ ਫਿਰ ਉਹੀ ਰਾਜ ਖੋਲਦਾ। ਠੀਕ ਹੈ ਜੀ। 2 ਬੜੇ ਆ 1 ਬੜਾ? 2 ਪਾ ਦੋ ਵਧੀਆ ਕਰਾਰਾ ਹੈ ਬਣ ਜੂ। ਚਲੋ ਕਰਾਰਾ ਕਰੀਏ। ਠੀਕ ਹੈ ਜੀ। ਹਾਂਜੀ 2 ਪੈਕਟ ਚਿੱਲੀ ਫਿਰ ਨਹੀਂ ਉਹਦੇ ਔਰਗੈਨੋ ਦੇ। ਚਿੱਲੀ ਦਾ ਇੱਕੋ ਪਾਇਓ। ਚਿੱਲੀ ਦਾ 1 ਪਾ ਦਿੰਦਾ। ਯੂ ਨੋ ਫਿਰ ਸਵੇਰੇ ਖੋਲਣਾ ਹੀ ਨਹੀਂ ਆ ਰਿਹਾ ਯਾਰ। ਇਹਨੇ ਕੱਟ ਨਹੀਂ ਦਿੱਤਾ ਇਹਨਾਂ ਨੇ। ਇੱਕ ਪੈਕਟ ਚਿੱਲੀ ਫਲੇਕਸ ਦਾ। ਠੀਕ ਹੈ। ਠੀਕ ਹੈ। ਥੈਂਕਸ। ਇਹਦੀ ਫਿਰ ਤੋਂ ਫੈਂਟੀ ਲਾਈ ਜਾਏ। ਤੁਸੀਂ ਦੂਸਰਾ ਮਸਾਲਾ ਘਰ ਦਾ ਮਸਾਲਾ ਵੀ ਪਾ ਸਕਦੇ ਜੀ ਜੇ ਤੁਸੀਂ ਨਹੀਂ ਪੀਜ਼ਾ ਮੰਗਾਇਆ ਤੇ। ਹਾਂਜੀ ਸਾਡੇ ਕੋਲ ਥੋੜੇ ਜ਼ਿਆਦਾ ਆ ਗਏ ਸੀ ਤੇ ਅਸੀਂ ਫਿਰ ਉਹੀ ਯੂਜ਼ ਕਰ ਲਏ। ਉਹ ਯੂਜ਼ ਕਰ ਲਓ। ਓਕੇ ਓਕੇ ਠੀਕ ਹੈ ਜੀ। ਵੇਖੋ ਹੋ ਗਿਆ। ਉਸ ਤੋਂ ਬਾਅਦ ਗੈਸ ਚਾਲੂ ਕਰਾਂਗੇ ਆਪਾਂ। ਤੇ ਲਗਜ਼ਰੀ ਬਣਾਵਾਂਗੇ ਅੱਜ ਅਸੀਂ ਘਿਓ ਦੇਸੀ ਘਿਓ ਦਾ ਪਿਓ ਜੀਵਨ ਕੋਲਾ ਘਿਓ। ਘਿਓ ਬੜਾ ਪਾ ਲਓ ਥੋੜਾ ਕੰਜੂਸੀ ਨਹੀਂ ਕਰਨੀ ਕੋ ਭਾਈ। ਬਾਅਦ ਚ ਘਟਾ ਲੈ। किसी को क्या पता चलेगा। ਅੱਛਾ ਰੋਟੀ ਆਪਾਂ ਇੱਕ ਰੋਟੀ ਵੀ ਲਵਾ ਲਈ। ਬੜਾ ਭਾਰੀ। ਹੋਰ ਨਹੀਂ ਕੁਛ ਨਹੀਂ ਆ ਬਹੁਤ ਹੈਵੀ ਸੱਚੀ। ਠੀਕ ਹੈ ਮੈਂ ਜਿਮ ਲੈ ਜਾ ਕਰਾਂਗਾ। ਵੇਟ ਮਾਰਿਆ ਕਰਾਂਗਾ ਇਹਦੇ ਨਾਲ। ਆਏ ਸੈਂਪਲ ਹੀ ਮੰਗਾਈ ਨਹੀਂ ਆ ਲੈਣਾ ਨਵਾਂ ਵੇਟ। ਓ ਹੋਰ ਕੁਛ ਅਦਰਕ ਉਧਰ ਕਿਤੇ ਨਹੀਂ ਪਾਉਣਾ। ਮੈਂ ਕਿਹਾ ਜੀ ਬਾਬਾ ਹੀ ਪਰਹੇਜ ਹੀ ਰੱਖਿਓ ਤੂੰ। ਓਕੇ ਆ ਸੱਚ ਅਦਰਕ ਨਹੀਂ ਨਾ ਤੂੰ ਖਾਂਦਾ ਨਾ। ਠੀਕ ਆ ਹੋ ਗਿਆ ਪਤਾ।
ਪਾ ਦੋਗੇ ਕਿ ਕਿਉਂ ਡੋਲੋ ਨਹੀਂ ਪਾ ਦੋ ਤੇ ਇਹ ਪਾਵਾਂਗੇ ਅਸੀਂ ਸੈਂਟਰ 'ਚ ਕਿਉਂ ਸੈਂਟਰ 'ਚ ਕਰਤੇ ਫੈਲ ਹੀ ਜਾਣਾ ਬਾਹਰ ਨੂੰ ਨਾ ਭੱਜੇ ਕਿੱਧਰ ਕੈਨੇਡਾ ਬੜੇ ਜਾਂਦੀ ਸਾਰੇ ਜਣੇ ਕੈਨੇਡਾ ਅਮਰੀਕਾ ਆਸਟ੍ਰੇਲੀਆ ਨਿਊਜ਼ੀਲੈਂਡ ਆ ਢਿੱਲਾ ਵਾ ਥੋੜਾ ਆਪਣਾ ਸ਼ੈਫ ਤੇ ਇਹਨੂੰ ਆਪਾਂ ਨਾਲ ਹੀ ਇਹਨੂੰ ਖਿਲਾਰ ਲਾਂਗੇ ਹਾਂਜੀ ਠੀਕ ਹੈ ਜੀ ਤੁਸੀਂ ਤਵੇ ਤੇ ਵੀ ਬਣਾ ਸਕਦੇ ਹੋ ਬਸ ਕਰੋ ਭਾਈ ਪਤਲਾ ਹੋ ਜਾਣਾ ਓਕੇ ਠੀਕ ਹੈ ਪਤਾ ਕੁਝ ਹੈਗਾ ਗੋਲੀ ਤਾਂ ਨਹੀਂ ਕਰਨੀ ਇਹ 'ਚ ਹਾਏ ਕਿੱਦਾਂ ਦੀਆਂ ਗੱਲਾਂ ਕਰਦੇ ਜੇ ਯਾਰ ਬਹੁਤਾ ਹੀ ਘੈਂਟ ਚਲੋ। ਬਣਾਈ ਹੈ। ਹੁਣ ਕੀ ਕਰਨਾ ਹੈ ਰੋਟੀ ਰੱਖਣੀ ਹੈ ਇਸ ਤੋਂ ਨਾ ਬਾਅਦ ਕੀ ਕਰਨਾ ਹੈ ਆਹ ਰੋਟੀ ਰੱਖਣੀ ਚੇਤਾ ਭੁੱਲ ਗਿਆ ਠੀਕ ਹੈ ਰੋਟੀਆਂ ਆਪਾਂ ਲਵਾ ਲਈਆਂ ਸੀ ਹਾਂਜੀ ਤੇ ਇਸ ਤੋਂ ਬਾਅਦ ਇਹਦੇ ਉੱਤੇ ਆਪਾਂ ਰੋਟੀ ਪਾ ਦਾਂਗੇ ਥੋੜੀ ਛੋਟੀ ਆ ਗਈ ਹੈ ਉਹਦੇ ਲਈ ਹमें खेद है इधर करो कमावा इनू ਓਏ ਉਧਰੋਂ ਆਇਆ ਨਾ ਮੈਂ ਮੰਮਾ ਨੇ ਤੇ ਫਿਰ ਸਾਨੂੰ ਦੋਵਾਂ ਨੂੰ ਘੁਮਾਉਣਾ ਉਹਨਾਂ ਨੇ ਗਿੱਚੀਆਂ ਫੜ ਕੇ यारी फिर उस तो बाद ही इतना करके इतना करके इतना करके इतना इतना फिर इतना 1 2 3 लो जी ਵਿਆਹ ਸ਼ਾਦੀ ਤੇ ਹੋਰ ਖੁਸ਼ੀ ਦੇ ਮੌਕਿਆਂ ਤੇ ਇੱਥੇ ਆਰਡਰ ਬੁੱਕ ਕੀਤੇ ਜਾਂਦੇ ਹਨ ਆਉਣਗੇ ਗੋਪੀ ਭਾਜੀ ਦੋਨੇ ਚੁੱਕਣ ਓਕੇ ਆ ਸਾਡੇ ਅੰਦਰ ਨਹੀਂ ਲਿਆ ਨਾ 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 ਵਧੀਆ ਕਵਰ ਕੀਤਾ ਨਾ ਮੈਂ ਵੀਰ ਜੀ ਨੌਨ ਸਟਿਕ ਆ ਓ ਸੜਦੀ ਨਹੀਂ ਚੀਜ਼ ਸਵਾਹ ਹੋ ਜੇ ਭਾਵੇਂ ਪਰ ਗੋਪਾ ਜੀ ਤਾਂ ਵੀ ਦੱਸੋ ਫਿਰ ਉਹ ਜਿੱਦਾਂ ਸਿੰਘ ਘੁਮਾਉਣਾ ਲਾਉਣਾ ਹੈ ਆ ਮੜਾ ਇੱਕ ਕਰੀ ਸੇਕ ਲਓ ਨਾ ਇਧਰੋਂ ਹੋ ਗਿਆ ਇਹ ਹੋ ਗਿਆ ਓਕੇ ਫਿਰ ਇਹਨੂੰ ਆਪਾਂ ਪਲੇਟ 'ਚ ਇਹ ਕੀ ਬਦਤਮੀਜ਼ੀ ਸੀ ਪਲੇਟ ਫੜੋ ਨਾ ਫਿਰ ਪਲੇਟ ਫੜੋ ਇਹਨੂੰ ਬੰਦ ਕਰ ਦਿਓ ਤੇ ਪਲੇਟ ਇਸ ਵਿੱਚ ਅਸੀਂ ਪਹਿਲਾਂ ਬਣਾਇਆ ਸੀ ਉਹਦੇ 'ਚ ਇਹ ਇੱਧਰ ਨੂੰ ਹਾਂਜੀ ਹਾਂਜੀ ਹਾਂ ਹਾਂ ਇਦਾਂ ਤੇ ਇੱਧਰ ਨੂੰ ਯਾ ਠੀਕ ਹੈ ਜੀ ਇਹਨੂੰ ਬੰਦ ਕਰਕੇ ਇਹਨੂੰ ਸੈੱਟ ਕਰ ਦਿਓ ਇਹਨੂੰ ਵੀ ਢੱਕ ਦਿਓ ਨਹੀਂ ਤੇ ਗਾਲਾਂ ਬਹੁਤ ਪੈ ਸਕਦੀਆਂ ਤੇ ਠੀਕ ਹੈ ਜੀ ਹੁਣ ਅਸਲੀ ਕੰਮ ਹੋਣਾ ਇਸ ਤੋਂ ਬਾਅਦ ਆਪਾਂ ਕਰੀ ਫੇਰ ਮਿਕਸ ਜਿਹੜਾ ਮਿਕਸਚਰ ਜਿਹਾ ਬਣਾਇਆ ਸੀ ਨਾ ਉਹ ਹੁਣ ਸੈਂਟਰ 'ਚ ਪਾ ਦਿਓ ਸੈਂਟਰ ਚ ਪਾ ਲਾਂਗੇ ਮਤਲਬ ਪੂਰੀ ਸਬਵੇ ਵਾਲਾ ਸਭ ਫੇਲ ਆ ਜਾਂਦੇ ਭਾਈ ਸਬਵੇ fail ਹੋ ਜਾਂਦੇ। ਕੁਝ ਵੀ ਨਹੀਂ ਗਿਆ ਓਏ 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 ਥੋੜਾ ਕਵਰ ਪਾ ਦੇਣਾ ਹੈ, ਬਾਹਰ ਨੂੰ ਮਾਰੇ ਛਾਲਾਂ ਬਾ ਠੀਕ ਆ ਇੱਕ ਗੱਲ ਹੋਰ ਦੱਸਾਂ ਨਾ ਨਹੀਂ ਨਹੀਂ ਮੈਂ ਆਪਾਂ ਪੁੱਛੀ ਨਹੀਂ ਆਪਾਂ ਪੁੱਛੀ ਨਹੀਂ ਆਪਾਂ ਪੁੱਛੀ ਓ ਸ਼ਿਟ ਪਹਿਲੀ ਹੁਣ ਜਿਹੜਾ ਅਸੀਂ ਇੱਕ ਹੋਰ ਬਣਾਉਣਾ ਨਾ ਉਹ ਸਿਰਫ ਤੁਹਾਡੇ ਲਈ ਸਿਰਫ ਤੁਹਾਡੇ ਲਈ ਆਪਾਂ ਇੱਕ ਨਵੀਂ ਕੋਲੀ ਦੱਸਿਆ। ਤੇ ਸਪੂਨ ਲਵੇੜਿਆ ਸਪੂਨ ਲਪੇੜਿਆ ਨਹੀਂ ਤੇ ਅਸੀਂ ਪਲੇਟ ਵੀ ਉਹੀ ਵਰਤ ਲਈ ਆ ਹਾਂਜੀ ਠੀਕ ਆ ਜੀ ਤੇ ਹੁਣ ਉਹ ਸ਼ਿਟ ਹੋਲੀ ਸ਼ਿਟ ਕੋਪਈ ਵਾਲੀ ਸ਼ਿਟ ਦਾ ਮਤਲਬ ਅੱਛਾ ਨਹੀਂ ਨਹੀਂ ਹੁਣ ਟੀ ਨਹੀਂ ਮੈਨੂੰ ਪਹਿਲਾਂ ਦੱਸੋ ਮੈਨੂੰ ਨਹੀਂ ਪਤਾ ਹੋਲੀ ਹੋਲੀ ਕਹਿੰਦੇ ਆ ਉਹਨੂੰ ਆਪਣਾ ਧਾਰਮਿਕ ਝੂਠ ਧਾਰਮਿਕ ਕਹਿੰਦੇ ਆ ਧਾਰਮਿਕ ਹੋਲੀ ਰੰਗ ਨੂੰ ਕਹਿੰਦੇ ਰੰਗਾਂ ਵਾਲੀ ਜਿਹੜੀ ਖੇਡੀ ਦੀ ਉਹ ਹੋਲੀ ਡੇ ਹੋ ਗਿਆ ਇੱਕ ਹੋਲੀ ਡੇ ਤੇ ਸ਼ਿਟ ਤਾਂ ਤੇ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਠੀਕ ਹੈ ਜੀ ਆ ਮਿਣ ਕੇ ਪੂਰਾ ਪੂਰਾ ਜੇ ਵਧੀਆ ਬਾਹਰ ਕਰ ਕਾੜਨਾ ਹੋ ਜੇ ਹਾਂਜੀ ਹਾਂਜੀ ਠੀਕ ਹੈ ਜੀ ਮੰਨਦੇ ਹੋ ਫਿਰ ਕਿੰਨਾ ਨੂੰ ਆਈ ਵੀ ਚੋਕ ਕਿੰਨਾ ਨੂੰ ਕਿਉਂ ਇਹਨੂੰ ਫਿਰ ਆਪਾਂ ਇਦਾਂ ਕਰਕੇ ਵੈਸੇ ਤੇ ਪਹਿਲਾਂ ਰੱਖਣਾ ਸੀ ਪਰ ਇਨਸਾਨ ਗਲਤੀਆਂ ਦਾ ਹੀ ਪੁਤਲਾ ਹੈ ਠੀਕ ਆ ਹਾਂਜੀ ਤੇ ਇਹਨੂੰ ਫਿਰ ਆਪਾਂ ਇੱਥੇ ਕਿ ਰੱਖਾਂਗੇ ਠੀਕ ਹੈ ਜੀ ਠੀਕ ਹੈ ਜੀ ਓਕੇ ਉਸ ਤੋਂ ਬਾਅਦ ਪਹਿਲਾਂ ਇਹਨੂੰ ਰੋਲ ਕਰ ਲਓ ਇਹਨੂੰ ਰੋਲ ਕਰਾਂਗੇ ਆਪਾਂ ਜੇ ਸਭ ਨਵੀਂ ਤੁਹਾਡੇ ਕੋਲ ਹੁੰਦਾ ਉਦਾਂ ਰੋਲ ਕਰ ਲਓ ਸਾਡੇ ਕੋਲ ਇਦਾਂ ਹੋਇਆ ਆਪਾਂ ਇਦਾਂ ਕੀਤਾ ਭਾ ਠੀਕ ਹੈ ਜੀ ਉਸ ਤੋਂ ਬਾਅਦ ਇਹਨੂੰ ਇਦਾਂ ਫਿਰ ਇਦਾਂ ਓਏ ਹੋਏ ਫਿਰ ਇਦਾਂ ਓਏ ਹੋਏ ਫਿਰ ਸਿੱਧਾ ਢਿੱਡ 'ਚ ਫਿਰ
ਵਾਹ ਠੀਕ ਆ ਜੀ ਤੇ ਥੱਲੇ ਵਾਲੀ ਪੂਛ ਨੂੰ ਅੱਗ ਲਾ ਦਿੱਤੀ ਜਾਵੇ ਫੋਲਡ ਕਰ ਲਓ ਏਦਾਂ ਤਾਂ ਵੈਸੇ ਤੇ ਛੋਟਾ ਹੁੰਦਾ ਤੇ ਫਿਰ ਉਹੀ ਅੰਦਰ ਵਾੜ ਦੇਣਾ ਸੀ ਤੇ ਹੁਣ ਅੰਦਰ ਜਾਣਾ ਨਹੀਂ ਇੱਥੇ ਤੱਕ ਤੇ ਹੈਗਾ ਉਹ ਫੋਲਡ ਕਰ ਦੋ ਨਾ ਡਬਲ ਕਰ ਦੋ ਇਹਨੂੰ ਫੋਲਡ ਆਪਾਂ ਕਰ ਦਾਂਗੇ ਹਾਂ ਠੀਕ ਹੈ ਜੀ ਬਸ ਠੀਕ ਹੈ ਇਹ ਬਣ ਗਿਆ ਹੁਣ ਲਗਜ਼ਰੀ ਐਗ ਰੋਲ ਐਗ ਰੋਲ ਕੋਸਟ 25 ਰੁਪੀਸ 25 ਲਾਗਤ 15 ਰੁਪਏ ਲਾਗਤ 10 ਰੁਪਏ ਆ ਜੀ ਹੁਣ ਚੈੱਕ ਕਰੋ ਖਾ ਕੇ ਵੀ ਦੱਸਾਂ ਕਿ ਇੱਕ ਹੋਰ ਬਣਾ ਲਈਏ ਕੀ ਕਹਿੰਦੇ ਹੋ ਇੱਕ ਹੋਰ ਬਣਾ ਲਈਏ ਮੈਨੂੰ ਤਾਂ ਭੁੱਖ ਬੜੀ ਲੱਗੀ ਹੈ ਫਿਰ ਖਾ ਲਈਏ ਚਲੋ ਤੁਸੀਂ ਬਾਹਰ ਨਿਕਲੋ ਲਓ ਜੀ ਸਾਡਾ ਇੱਕਦਮ ਤਿਆਰ ਭਾਈ ਤਿਆਰ ਪਤਾ ਮੈਨੂੰ ਖਾਣ ਦੀ ਫੋਟੋਆਂ ਖਿੱਚੀ ਜਾਂਦਾ ਆ ਚੱਲ ਖਾਈਏ ਐਗ ਰੋਲ ਸਾਡਾ ਤਿਆਰ ਆ ਤੇ ਚੀਜ਼ ਨਹੀਂ ਕਰਨਾ ਪਹਿਲਾਂ ਖੋਲ ਤੇ ਲਓ ਚੀਜ਼ ਨਹੀਂ ਕਰਨਾ ਚੀਅਰਸ ਓਹੋ ਸਵਾਦ ਬਣਿਆ ਸਵਾਦ ਬਣਿਆ ਪਹਿਲੇ ਨਾਲੋਂ ਜ਼ਿਆਦਾ ਸਵਾਦ ਬਣਿਆ ਆਪਣੀਆਂ ਪਹਿਲੇ ਦੇ ਵਿੱਚ ਕਿਤੇ ਨਮਕ ਨਹੀਂ ਘੱਟ ਹੋਇਆ ਤੇ ਤੁਸੀਂ ਵੀ ਸਾਰੇ ਜਾਣੇ ਕਰੋ ਟਰਾਈ ਤੇ ਸਾਨੂੰ ਦੱਸੋ ਵੀ ਤੁਹਾਡਾ ਐਗ ਰੋਲ ਕਿਵੇਂ ਬਣਾਇਆ ਜਾਂ ਤੁਸੀਂ ਵੀ ਇਦਾਂ ਬਣਾਉਂਦੇ ਜੇ ਜਾਂ ਡਿਫਰੈਂਟ ਤਰੀਕੇ ਨਾਲ ਬਣਾਉਂਦੇ ਜੇ ਮੈਨੂੰ ਲੱਗਾ ਇਹ ਸਨੈਪ ਖਤਮ ਹੋਣ ਵਾਲੀ ਮੈਂ ਤਾਂ ਅੱਜ ਕਰਕੇ ਚੁੱਪ ਕਰ ਗਿਆ ਵੈਸੇ ਵੈਜੀਸ ਵਾਲਾ ਵੀ ਬਣਾ ਲੈਂਦੇ ਆ ਵੈਜ ਵਾਲਾ ਵੀ ਬਣ ਸਕਦਾ ਵਾ ਤੇ ਦਗੜਮ ਕਰਕੇ ਖਾਣ ਡਿਆ ਕਰ ਹਾਂ ਦੂਜੀ ਗੱਲ ਤੁਸੀਂ ਵੀ ਬਣਾਓ ਤੇ ਸਾਨੂੰ ਦੱਸੋ ਪਹਿਲੀ ਰਾਤ ਦੂਜੀ ਤੋਂ ਬਾਅਦ ਤੀਜੀ ਦੱਸਣਾ ਅੱਛਾ ਨਹੀਂ ਤੀਜੀ ਦੱਸ ਦੋ ਦੂਜੀ ਦੱਸਿਓ ਤੇ ਤੁਸੀਂ ਵੀ ਬਣਾਓ ਸਾਰੇ ਜਾਣੇ ਤੇ ਦੱਸੋ ਕਮੈਂਟ ਕਰਕੇ ਵੀ ਤੁਸੀਂ ਵੀ ਸੇਮ ਇਦਾਂ ਬਣਾਉਂਦੇ ਜੇ ਜਾਂ ਵੱਖਰੇ ਤਰੀਕੇ ਨਾਲ ਬਣਾਉਂਦੇ ਜੇ ਠੀਕ ਆ ਜੀ ਤੇ ਆਪਾਂ ਹੁਣ ਖਾ ਪੀ ਲਈਏ ਤੇ ਬਾਕੀ ਮਿਲਦੇ ਆ ਹੁਣ ਆਪਾਂ ਅਗਲੀ ਵੀਡੀਓ ਦੇ ਵਿੱਚ ਓਕੇ ਬਾਏ ਟਾਟਾ ਸੀ ਯੂ ਚਲੇ